الله بايودي كوي جان ਵੇਖਿਆ ਗਿਣੀ ਹੈ ਮਹਾਂ ਵੇਖਿਆ ਵੱਡਾ ਯਾਰ ਵੇਖਿਆ ਕਹਿੰਦੇ ਯਾਰ ਇੱਕ ਮਹਾਂ ਵੇਖਿਆ ਗਿਣੀ ਹੈ ਖੋਜੀਆਂ ਨੇ ਨਿੰਦਿਆ ਇਹ ਵੀ ਯਾਰ ਹੈ ਦੂਸਰੀ ਗਿਣੀ ਹੈ ਕਾਮ ਤੀਸਰੀ ਮਹਾਂ ਵੇਖਿਆ ਹਉਮੈ ਗੱਜ ਕੇ ਆਖੋ ਸਾਧਨਾ ਅੱਜ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਮਾਗਮ ਹੈ ਅੰਦਰੋਂ ਬੇਨਤੀਆਂ ਕਰਿਓ ਇਹਨਾਂ ਮਹਾਂ ਵਿਖਿਆ ਤੋਂ ਬਚਾ ਲਓ ਯਾ ਰਸ ਮੈਂ ਮਗਨ ਹੋਤ
ਸਾਰ ਹਨੇਰੇ ਵਾਲੀ ਖੋਈ ਹੈ ਹੈ ਵੀ ਕੱਲੀ ਆ ਵਿਦਣ ਖੋਈ ਮੋਂਦੇ ਅਕੇਲੀ ਨਾ ਕੋ ਸਾਥੀ ਨਾ ਕੋ ਬੇਲੀ
गुरु गोबिंद सिंह जी ना को साथी ना को बेली कर कृपा प्रभ साध संग मिली आ संगत दे दियो बख्शियां दा संग दे दियो आ संगत दे दियो कर कृपा प्रभ साध संग मिली देख लो बाणी है कहिंदे रब नूं मिलना ही आ दसां रब दा एड्रेस कर कृपा प्रभ साध संग मिली जां फिर देखा ता मेरा अलो बेली कोई जन हर सिंदे जन्म जन्म का विछड़िया जन्म जन्म का विछड़िया जन्म जन्म का विछड़िया जन्म जन्म का विछड़िया बोलो भैनो जन्म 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 का विछड़िया जन्म जन्म का विछड़िया बोलो भैनो गुरु गोबिंद सिंह जी जन्म जन्म का विछड़िया पर मिलो सजन सैन मिलो मिलो आप कमाने विछड़ी दोष न काहूं देन जन्म जन्म का विछड़िया हर मिलो सजन सैन मेलो सजन सैन मेलो मेलो किरत करम के विछड़े कर कृपा मेलो राम चार कुंट दै दिस पर में थक आए प्रभ की शाम हर मेलो सजन सैन हों वारी मुख फेर प्यारे करवट दे मोकों काहे को मारे कर मेलो सजन सैन करवत भला न करवट तेरी लाग गले सुन बिनती मेरी गला करियो गुरु नाल हर मेलो सजन सैन हों तुमरी करो नित आस प्रभ मोए कब गल लावेंगे हर मेलो सजन सैन मेलो मिल हर मेलो
हर मेलो हर मेलो सजन से सरण तुम्हारी आए तब ते दो गए आपे मेले हर मेलो सजन सैन मेलो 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 har mela sajan har mela sajan sain har mela sajan sain mela mela har mela संयोग करो मेरे प्यारे मेरे प्यारे मेरे प्यारे मेरे प्यारे मेरे सखियां मुंह कई ना जेहियां यार वे हिक डू हिक चाड़े हो किस चतैया सिंधी बाबा जी की बाणी सिंधी च भी गोस हिक डू हिक चाड़े असी कहने एक तो एक सिंधी कहते हिक डू हिक चाड़े अनक प्यारे नित कर दे भोग बिलासा तेना देख मन जाओ ठंडा हों कद पाई गुण दसा जिन्नी मेंडा जिन्नी मेंडा से आगे मन ढैया नानक कहे सुन बिनो सुहागण मुंह दस डिखा पिर गईया कोई जाने हरसों दे सारे मंगो हर सिंह देव जोड़
ਜਿੱਥੋਂ ਦੀਆਂ ਸੰਗਤਾਂ ਰੰਗੀਆਂ ਹੋਈਆਂ ਸਭ ਨੇ ਬੇਨਤੀ ਕੀਤੀ ਸਤਿਗੁਰਾਂ ਅੱਗੇ ਉਸ ਬੇਨਤੀ ਵਿੱਚ ਕੀ ਖੁਸ਼ਬੋ ਸੀ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤਾ ਕੋਈ ਜਨ ਹਰ ਸਿਉਂ ਦੇਵੇ ਜੋ ਬਾਬਾ ਜੀ ਹਰਭਜਨ ਸਿੰਘ ਜੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਲੇਖੇ ਉਹ ਵੀ ਦਰਸ਼ਨ ਕਰ ਰਹੇ ਸੰਗਤਾਂ ਦੇ ਬਾਬਾ ਸੁਖਦੇਵ ਸਿੰਘ ਜੀ ਦੀ ਉਡੀਕ ਹੋ ਰਹੀ ਹੈ ਉਹਨਾਂ 'ਚ ਹੁਕਮ ਹੈ ਹਾਜ਼ਰੀ ਦਾ ਆਓ ਦੂਜਾ ਸ਼ਬਦ ਬਹੁਤ ਪਿਆਰ ਦੇ ਨਾਲ ਸਾਰੇ ਕਿਰਪਾ ਕਰਿਓ ਜਨ ਪਰ ਉਪਕਾਰੀ
ਮਨ ਪਰੇ ਉਪਕਾਰੀਆ ਜਨਮ ਮਰਨ ਦੋਹੋਂ ਮੈਂ ਨਾਈ ਜਨਮ ਮਰਨ ਦੋਹੋਂ ਮੈਂ ਨਾਈ ਜਨ ਪਰ ਉਪਕਾਰੀਆ ਆਏ ਜਨ ਪਰ Bye.
ਪਿਆਰ ਚ ਇੱਕ ਵਾਰੀ ਫਿਰ ਆਖੋ ਸਤਨਾਮ। ਇਹ ਗੁਰੂ ਰਾਮਦਾਸ ਦੀ ਨਗਰੀ ਤੋਂ ਆਇਆ ਹੋਇਆ ਸਾਰਾ ਜਥਾ ਸਭ ਤੋਂ ਪਹਿਲਾਂ ਜਿਵੇਂ ਅੰਦਰੋਂ ਕਹਿ ਰਿਹਾ ਜੇ ਗੁਰੂ ਰਾਮਦਾਸ ਦੀ ਨਗਰੀ ਤੋਂ ਆਇਆ ਇਹ ਸਾਰਾ ਜਥਾ ਲੁਧਿਆਣੇ ਦੀਆਂ ਸੰਗਤਾਂ ਦੇ ਚਰਨਾਂ 'ਤੇ ਮੱਥਾ ਟੇਕਦਾ ਜੀ। ਪ੍ਰਵਾਨ ਕਰਿਓ ਤੁਸੀਂ ਵੱਡੇ ਹੋ, ਸੰਗਤ ਵੱਡੀ ਹੈ। ਔਰ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਇਹ ਸਾਨੂੰ ਕਿੰਨੇ ਸਿਖਾਇਆ ਬਾਬਾ ਆਨੰਦ ਸਿੰਘ ਜੀ ਨੇ, ਇਹ ਉਹਨਾਂ ਦੇ ਪੂਰਨੇ ਨੇ ਲੁਧਿਆਣੇ ਵਾਲੇ। ਉਹ ਚੰਗੇ ਲੱਗਣ ਜੇ ਮੰਨ ਲਓਗੇ ਨਾ, ਇਹ ਪੂਰਨੇ ਮੰਨ ਲਓਗੇ ਨਾ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਤੁਹਾਡੀ ਸੜਕ ਸਿੱਧੀ ਸੱਚਖੰਡ ਜਾਏਗੀ, ਸਿੱਧੀ, ਕੋਈ ਰਾਜ ਬ੍ਰੇਕ ਨਹੀਂ। ਆਖੋ ਸਤਨਾਮ। ਇਹ ਬਾਬਾ ਆਨੰਦ ਸਿੰਘ ਜੀ ਦਾ ਪੂਰਨਾ ਜੇ ਲੁਧਿਆਣੇ ਵਾਲੇ ਹੋ, ਕਦੀ ਮਾਇਆ ਵੱਲੋਂ ਵੱਡੇ ਹੋ ਜਾਓ, ਕੋਠੀਆਂ ਵੱਲੋਂ ਵੱਡੇ ਹੋ ਜਾਓ, ਕਾਰਾਂ ਵੱਲੋਂ ਵੱਡੇ ਹੋ ਜਾਓ, ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਉਹਨੇ ਦੇ ਦੇਣਾ, ਕੋਈ ਪਤਾ ਨਹੀਂ ਹੁੰਦਾ। ਇਹ ਮਾਇਆ ਆ ਵੀ ਜਾਂਦੀ ਹੈ, ਚਲੀ ਵੀ ਜਾਂਦੀ ਹੈ। ਆਖੋ ਸਤਨਾਮ। ਮਾਇਆ ਦਾਸ ਨੇ ਹਿੰਦੂ ਧਰਮ ਦੇ ਗ੍ਰੰਥ ਕੁਝ ਪੜ੍ਹੇ ਨੇ, ਕਿਉਂਕਿ ਕਲਗੀਆਂ ਵਾਲੇ ਦੇ 52 ਬਚਨਾਂ 'ਚ ਬਚਨ ਨੇ। ਸਿੱਖ ਨੌਲੇਜ ਲਈ ਉਹ ਵੀ ਜਾਣਕਾਰੀ ਲਵੇ, ਅਤੇ ਸਤਿਕਾਰਯੋਗ ਹਿੰਦੂ ਧਰਮ ਦੇ ਗ੍ਰੰਥਾਂ 'ਚ ਮੈਂ ਇੱਕ ਪੜ੍ਹ ਕੇ ਹੈਰਾਨ ਹੋਇਆ ਵੀ ਜਿੱਥੇ ਰੱਬ ਲਫਜ਼ ਆਉਂਦਾ ਨਾ ਪ੍ਰਭੂ, ਉੱਥੇ ਉਹਨਾਂ ਨਾਇਆ ਪਾਇਆ ਹੁੰਦਾ ਸੀ ਨਾਇਆ, ਜਿੱਥੇ ਮਾਇਆ ਲਫਜ਼ ਆਉਣਾ ਉੱਥੇ ਆਠਾ ਪਾਇਆ ਹੁੰਦਾ ਸੀ। ਮੈਂ ਬੜਾ ਹੈਰਾਨ ਵੀ ਇਹ ਕਿਉਂ, ਫਿਰ ਮੈਂ ਜਦੋਂ ਕੁਝ ਸਰੀਰਾਂ ਨੂੰ ਪੁੱਛਿਆ ਵੀ ਇਹ ਕਹਿੰਦੇ ਜੀ ਨਾਇਆ ਵੱਧਦਾ ਘਟਦਾ ਨਹੀਂ। ਆ ਕਈ ਵਾਰੀ ਪੜ੍ਹਦੇ ਹੋ ਨਾ, ਜਮੀ ਆਸਮਾਂ ਕੇ ਬੀਜ ਸਮਸਤ ਇੱਕ ਜੋਤ ਹੈ, ਨਾ ਬਾਦ ਹੈ ਨਾ ਘਾਟ ਹੈ, ਨਾ ਬਾਦ ਘਾਟ ਹੋਤ ਹੈ, ਰੱਬ ਵੀ ਨਹੀਂ ਵੱਧਦਾ ਘਟਦਾ। ਉਹ ਕਹਿੰਦੇ ਨਾਇਆ ਵੀ ਵੱਧਦਾ ਘਟਦਾ ਨਹੀਂ, ਅਤੇ ਆਠਾ ਜਿਹੜਾ ਉਹ ਮਾਇਆ ਤਾਂ ਲਿਖਦੇ ਆ ਉਹ ਵੱਧਦਾ ਘਟਦਾ। ਮੈਂ ਇਸ਼ਾਰਾ ਹੀ ਦੇਣਾ, ਬਾਕੀ ਤੁਸੀਂ ਘਰ ਜਾ ਕੇ ਪੜ੍ਹ ਲਈਓ। ਨੌਂ ਕਦੀ ਨਹੀਂ ਵਧੇ ਘਟੇਗਾ, ਆ ਛੋਟੇ ਹੁੰਦਿਆਂ ਪਹਾੜੇ ਪੜ੍ਹੇ, ਹੁਣ ਇੱਕ ਮਿੰਟ ਪੜ੍ਹ ਲਓ ਇੱਥੇ, ਨੌਂ ਏਕਮ ਨੌਂ ਅਤੇ ਨੌਂ ਦੂਣੀ, ਬੋਲੋ ਸਾਰੇ ਨੌਂ ਦੂਣੀ। ਹੁਣ 18 ਕੀ ਆਇਆ ਜੀ, ਏਕਾ ਅਤੇ ਆਠਾ ਜੋੜ ਲਾ ਲਓ ਫਿਰ ਨੌਂ ਬਣ ਗਿਆ, ਨੌਂ ਅਤੇ ਆ ਜੋੜ ਲਾਓ 7 ਦੋ ਫਿਰ 9, ਇਹ ਵਧੇ ਘਟੇਗਾ ਨਹੀਂ। 9 ਚੋਗਾ 6 3 ਫਿਰ 9, ਪੰਜੂ ਨਾਮ। ਹੁਣ ਬਾਕੀ ਨਹੀਂ ਮੈਂ ਪੜ੍ਹਨਾ, ਤੁਸੀਂ ਘਰ ਜਾ ਕੇ ਪੜ੍ਹੀਓ। ਇੱਕ ਵਾਰੀ ਮੈਂ ਫਿਰ ਸਟੇਜ 'ਤੇ ਬੋਲਿਆ ਵੀ 9 ਨਹੀਂ ਵੱਧਦਾ ਘਟਦਾ, ਅਤੇ ਥੋੜ੍ਹਾ ਜਿਹਾ ਮੈਂ ਝੱਕ ਗਿਆ, ਮੈਂ ਕਿਤੇ 100 ਤੋਂ ਬਾਅਦ ਨਾ ਵੱਧ ਘਟ ਜਾਏ। ਫਿਰ ਮੈਂ ਘਰ ਜਾ ਕੇ ਲਾਇਆ 12 ਨਾਇਆ 108, ਹੁਣ 0 ਛੱਡ ਦਿਓ 1-8 ਫਿਰ 9 ਜੋੜ ਆਏਗਾ, ਕੈਸੀ ਬਿਧ ਹੈ। 13 ਨਾਇਆ 117, 1-1-2-7 ਫਿਰ 9, ਇਹ 9 ਨਹੀਂ ਵੱਧਦਾ ਘਟਦਾ, ਕਮਾਲ ਦੀ ਬਾਤ ਹੈ।
ਮੈਂ ਕਈ ਵਾਰੀ ਸੋਚਦਾ ਸਾਂ ਮਾਲਾ ਜਿਹੜੀ ਹੈ 108 ਦਾਣੇ ਦੀ ਕਿਉਂ ਹੁੰਦੀ ਆਖੋ ਸਤਨਾਮ, ਉਹਦਾ ਵੀ ਇਹੀ ਕਾਰਨ ਹੈ, ਨੌਂ ਨਾਲ ਹੀ ਗੁਣ ਹੈ। ਕਈ ਮਹਾਂਪੁਰਸ਼ਾਂ ਦੇ ਨਾਲ ਨਾਲ ਕਈ ਵਾਰੀ ਲੱਗਦਾ ਹੈ 108, 1008, ਉਹ ਵੀ ਇਹਦੇ ਨਾਲ ਹੀ ਘਟਨਾ ਰਲਦੀ ਹੈ, ਨਾਇਆ ਨਹੀਂ ਵੱਧਦਾ ਘਟਦਾ। ਇਹਨੂੰ ਫਿਰ ਰੱਬ ਨਾਲ ਤੁਲਨਾ ਦਿੱਤੀ ਹੈ, ਮਾਣ ਦਿੱਤਾ। 8 ਨੂੰ ਮਾਇਆ ਨਾਲ ਤੁਲਨਾ ਦਿੱਤੀ, ਮਾੜਾ ਜਿਹਾ ਪੜ੍ਹ ਲਓ, ਬਾਕੀ ਘਰ ਜਾ ਕੇ ਪੜ੍ਹ ਲਿਓ। 8 ਹਕਮ 8 ਅਤੇ 8 ਦੁਣੀ 16, ਹੁਣ 16 6 ਦੇ 1 7 ਘੱਟ ਗਿਆ, 8 ਤੇ ਆ ਹੋਰ ਘੱਟ ਗਿਆ, 4 2 6 8 ਚੋਗਾ 3 ਤੋਂ ਹੋਰ ਘੱਟ ਗਿਆ, ਇਹ ਮਾਇਆ। 8 5 ਹੋਰ ਘੱਟ ਗਿਆ ਜੀ, ਹੁਣ ਚੱਲੀ ਜੇ ਤਾਂ ਨੂੰ 8 6 ਹੁਣ ਸਿੱਧਾ ਹੀ 12 ਆਖੋ ਸਤਨਾਮ। ਸਮਝਿਓ, ਇਹ ਸਾਡੇ ਬਾਬਾ ਆਨੰਦ ਸਿੰਘ ਜੀ ਦਾ ਬਚਨ ਹੈ। ਬਾਬਾ ਜੀ ਕਹਿੰਦੇ ਸੀ ਮਾਇਆ ਗਈ, ਕੁਝ ਖਾਸ ਨਹੀਂ ਗਿਆ, ਕਦੀ ਬਹੁਤੀ ਚਿੰਤਾ ਨਾ ਲਾਈ, ਕਿਉਂ ਇਹ ਆਉਂਦੀ ਜਾਂਦੀ ਰਹਿੰਦੀ ਹੈ। ਬਾਬਾ ਜੀ ਦਾ ਬਚਨ ਹੈ ਮਾਇਆ ਗਈ, ਕੁਝ ਖਾਸ ਨਹੀਂ ਗਿਆ, ਸਿਹਤ ਗਈ, ਕੁਝ ਕੁਝ ਗਿਆ। ਬਾਬਾ ਜੀ ਦਾ ਬਚਨ ਲੁਧਿਆਣੇ ਵਾਲਿਓ ਵੀ ਬਿਲਕੁਲ ਸੱਤ ਜੇ। ਹੁਣ ਵਾਹਿਗੁਰੂ ਤੁਹਾਨੂੰ ਸਭ ਨੂੰ ਦੇਹ ਰੋਗ ਤਾਂ ਬਖਸ਼ੇ, ਪਰ ਬਾਈ ਚਾਂਸ ਕਿਸੇ ਨੂੰ 104-5 ਬੁਖਾਰ ਹੋਵੇ ਤਾਂ ਉਹ ਫਿਰ ਸ਼ਾਇਦ ਸੰਗਤ 'ਚ ਆਉਣਾ ਔਖਾ ਹੋ ਜਾਵੇ। ਭਗਤੀ ਸਿਹਤ ਨਾਲ ਹੁੰਦੀ, ਆਖੋ ਸਤਨਾਮ। ਦੇ ਘੋੜੀ ਜੀ ਹਰ ਚੰਗੀ ਰਾਮ, ਮਹਾਰਾਜ ਸਰੀਰ ਰੂਪੀ ਘੋੜੀ ਚੰਗੀ ਨਹੀਂ, ਤੇਰੀ ਭਗਤੀ ਹੋ ਸਕੇ। ਇਹ ਬਾਬਾ ਜੀ ਦਾ ਬਚਨ ਹੈ, ਮਾਇਆ ਗਈ ਕੁਝ ਖਾਸ ਨਹੀਂ ਗਿਆ, ਸਿਹਤ ਗਈ, ਬੋਲੋ ਜੀ ਸਿਹਤ ਗਈ, ਕੁਝ ਕੁਝ ਗਿਆ, ਆਖੋ ਸਤਨਾਮ। ਇਹ ਮਹਾਂਪੁਰਸ਼ਾਂ ਦਾ ਬਚਨ ਹੈ, ਮਾਇਆ ਗਈ ਕੁਝ ਖਾਸ ਨਹੀਂ ਗਿਆ, 8 ਦਾ ਪਹਾੜਾ ਆਉਂਦੀ ਜਾਂਦੀ ਹੈ, ਸਿਹਤ ਗਈ, ਕੁਝ ਕੁਝ ਗਿਆ। ਇਹ ਬਾਬਾ ਜੀ ਦਾ ਬਚਨ, ਮਾਇਆ ਗਈ ਕੁਝ ਖਾਸ ਨਹੀਂ ਗਿਆ, ਸਿਹਤ ਗਈ ਅਤੇ ਕੁਝ ਕੁਝ ਗਿਆ। ਅਤੇ ਤੀਜੀ ਗੱਲ ਕਹਿੰਦੇ ਸੀ ਬਾਬਾ ਜੀ, ਗੁਰੂ ਤੋਂ ਸ਼ਰਧਾ ਗਈ ਅਤੇ ਸਭ ਕੁਝ ਹੀ ਗਿਆ, ਆਖੋ ਸਤਨਾਮ। ਸ਼ਰਧਾ ਗਈ ਤਾਂ ਸਭ ਕੁਝ ਗਿਆ। ਹੁਣ ਉੱਥੇ ਆ ਜਾਓ ਜਿਹੜੀ ਗੱਲ ਸ਼ੁਰੂ ਕਰ ਬੈਠੇ ਸੀ। ਇਹ ਮਹਾਂਪੁਰਸ਼ਾਂ ਦਾ ਬਚਨ ਹੈ ਲੁਧਿਆਣੇ ਵਾਲਿਓ, ਕਦੀ ਮਾਇਆ ਲਓ ਵੱਡੇ ਹੋ ਜਾਓ, ਰੱਬ ਦੇ ਦੇਵੇ, ਕਦੀ ਮਾਇਆ ਲਓ ਵੱਡੇ ਹੋ ਜਾਓ, ਕੋਠੀਆਂ ਲਓ ਵੱਡੇ ਹੋ ਜਾਓ, ਕਾਰਾਂ ਵੱਲੋਂ ਵੱਡੇ ਹੋ ਜਾਓ, ਜਮਾਤ ਵੱਲੋਂ ਵੱਡੇ ਹੋ ਜਾਓ। ਜਮਾਤ ਹੁੰਦੀ, ਇੱਕ ਆਵਾਜ਼ ਦਿਓ ਅਤੇ 100 ਬੰਦਾ ਤੁਰ ਪਏ, ਇਹਨੂੰ ਕਹਿੰਦੇ ਜਮਾਤ ਦਾ ਬਲ। ਮਹਾਂਪੁਰਸ਼ ਕਹਿੰਦੇ ਸੀ ਕਦੀ ਮਾਇਆ ਵੱਲੋਂ ਵੱਡੇ ਹੋ ਜਾਓ, ਕੋਠੀਆਂ ਵੱਲੋਂ ਵੱਡੇ ਹੋ ਜਾਓ, ਕਾਰਾਂ ਵੱਲੋਂ ਵੱਡੇ ਹੋ ਜਾਓ, ਜਮਾਤ ਵੱਲੋਂ ਵੱਡੇ ਹੋ ਜਾਓ, ਗੁਣੀ ਗਿਆਨੀ ਵੱਲੋਂ ਵੱਡੇ ਹੋ ਜਾਓ, ਕਥਾ ਕੀਰਤਨ ਵੱਲੋਂ ਵੱਡੇ ਹੋ ਜਾਓ, ਬੁਲਾਰੇ ਵੱਲੋਂ ਵੱਡੇ ਹੋ ਜਾਓ। ਇੱਕ ਧਿਆਨ ਰੱਖਿਓ, ਕਦੀ ਸੰਗਤ ਤੋਂ ਵੱਡੇ ਨਾ ਬਣ ਜਾਣ। ਇਹ ਬਹੁਤ ਬਰੀਕੀ ਹੈ, ਨਹੀਂ ਤਾਂ ਫੀਲ ਨਾ ਕਰਿਓ ਸਾਡੇ ਵਰਗੇ ਨੂੰ ਵੀ ਕਿਤੇ 15-20 ਸ਼ਬਦ ਵਾਜੇ 'ਤੇ ਆ ਜਾਣ ਅਤੇ ਕਈ ਵਾਰੀ ਬੰਦਾ ਸਮਝਦਾ ਮੈਂ ਕੁਝ ਬਣ ਗਿਆ। ਇਹ ਕੋਈ ਛੋਟੀ ਜਿਹੀ ਗੱਲ ਹੈ, ਕੋਈ ਕਰ ਲਊ। ਸਭ ਤੋਂ ਉੱਤੇ ਪ੍ਰਕਾਸ਼ ਮਹਾਰਾਜ ਜੀ ਦਾ, ਫਿਰ ਰਾਗੀ ਸਿੰਘ, ਫਿਰ ਸੰਗਤ, ਅਤੇ ਬਾਬਾ ਆਨੰਦ ਸਿੰਘ ਜੀ ਨੇ ਟੋਇਆ ਪੱਟ ਕੇ ਵਹਿਣਾ, ਟੋਇਆ ਪੱਟ ਕੇ ਸੰਗਤ ਤੋਂ ਵੀ ਨੀਵਾਂ, ਇੱਕ ਸਵਾਸ ਬਾਬਾ ਜੀ ਦਾ ਸਿਮਰਨ ਤੋਂ ਖਾਲੀ ਨਹੀਂ, ਪਰ ਸੰਗਤ ਤੋਂ ਵੀ ਨੀਵਾਂ ਵਹਿਣਾ। ਕਿਸੇ ਨੇ ਪੁੱਛਣਾ ਜੀ ਟੋਇਆ ਪੁੱਟ ਕੇ ਕਿਉਂ ਬੈਠਦੇ ਹੋ, ਕਹਿੰਦੇ ਸੰਗਤ ਦੀ ਚਰਨ ਧੂੜੀ ਮੇਰੇ 'ਤੇ ਪੈ ਜਾਵੇ, ਮੈਂ ਅਜੇ ਸਿੱਖ ਵੀ ਨਹੀਂ ਬਣਿਆ, ਤਾਂ ਟੋਇਆ ਪੁੱਟ ਕੇ ਬਹਿਣਾ, ਸੰਗਤ ਦੀ ਧੂੜੀ ਮੇਰੇ 'ਤੇ ਪੈ ਜੇ, ਕਿਤੇ ਗੁਰੂ ਨਾਨਕ ਮੈਨੂੰ ਆਪਣਾ ਸਿੱਖ ਬਣਾ ਲਵੇ। ਆ ਮਿਲਣਗੀਆਂ ਦਾਤਾਂ, ਸੱਚ ਕਹਿੰਦਾ ਜੇ ਅੱਜ ਲੋੜ ਹੈ ਇਸ ਪ੍ਰਚਾਰ ਦੀ, ਨਹੀਂ ਤਾਂ ਮਾੜਾ ਜਿਹਾ ਹੀ ਕੁਝ ਆ ਜਾਵੇ ਸਾਧ ਸੰਗਤ ਜੀ, ਕੁਝ ਬੰਦਾ ਬਣ ਬੈਠਦਾ। ਮਹਾਂਪੁਰਸ਼ ਦੀ ਸੰਗਤ ਹੋਵੇ ਅਤੇ ਫਿਰ ਆ ਖੁਸ਼ਬੋ ਆਏਗੀ ਆਪ ਜੀ ਚੋਂ, ਰਿਦੇ ਗਰੀਬੀ ਆਵੇ ਗੁਰਮਤ, ਰਿਦੇ ਗਰੀਬੀ ਆਵੇ,
رد غریبی آوے گرمت رد غریبی آوے ਬਾਬਾ ਸੁਖਦੇਵ ਸਿੰਘ ਜੀ ਪੁੱਛੋ ਮੰਡੀ ਸੰਗਤਾਂ ਵਿੱਚ ਪਹੁੰਚ ਚੁੱਕੇ ਨੇ ਭਾਈ ਦਵਿੰਦਰ ਸਿੰਘ ਜੀ ਸੋਢੀ ਦਾ ਸਾਰੀ ਸੰਗਤ ਵੱਲੋਂ ਮਹਾਂਪੁਰਸ਼ਾਂ ਨੂੰ ਜੀ ਆਇਆਂ ਨੂੰ ਦਾਸਾਂ ਤੋਂ ਬਾਅਦ ਫਿਰ ਉਹਨਾਂ ਨੇ ਆਪ ਜੀ ਦੇ ਦਰਸ਼ਨ ਦਿਦਾਰੇ ਬਚਨਾਂ ਦੁਆਰਾ ਮੈਂ ਕਹਾਂਗਾ ਕਲਗੀਆਂ ਵਾਲੇ ਨੇ ਸੇਵਾ ਲੈਣੀ ਆਖੋ ਸਤਨਾਮ ਸਤਿਗੁਰੂ ਨੇ ਸੇਵਾ ਲੈਣੀ ਹੈ ਆਓ ਦੋ ਚਾਰ ਮਿੰਟ ਗਰੀਬ ਨਿਵਾਜ ਰਿਦ ਗਰੀਬੀ ਆਵੇ ਗੁਰਮਤ ਰਿਦ ਗਰੀਬੀ ਪਵਿੱਤਰ ਸਮਾਗਮ ਵਿੱਚ ਮਿੱਠੀ ਯਾਦ ਪਿਆਰ ਕਦੀ ਕਦੀ ਤੁਹਾਨੂੰ ਸਰੀਰ ਢਿੱਲਾ ਹੋ ਜਾਵੇ ਅਤੇ ਗੋਲੀ ਦਿੰਦਾ ਡਾਕਟਰ ਆ ਲੈ ਲਓ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋਵੇ ਅਤੇ ਕੈਪਸੂਲ ਦੇ ਦਿੰਦਾ ਵੀ ਅਸਰ ਅਤੇ ਸੰਗਤ ਜੀ ਜੇ ਥੋੜ੍ਹਾ ਕੰਮ ਹੋਰ ਜ਼ਿਆਦਾ ਹੋ ਜਾਵੇ ਹੁਣ ਤੁਸੀਂ ਦੱਸੋ ਫਿਰ ਕੀ ਕਰਦਾ ਜੀ ਟੀਕਾ ਲਾ ਦਿੰਦਾ ਇਹ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਜੇ ਬਾਬਾ ਆਨੰਦ ਸਿੰਘ ਦੇ ਘਰ ਦੀ ਜਿੰਨੇ ਸੰਗਤ ਕੀਤੀ ਹੈ ਬਾਬਾ ਜੀ ਨੇ ਗਰੀਬੀ ਦੇ ਟੀਕੇ ਲਾਏ ਨੇ ਆਖੋ ਸਤਨਾਮ ਟੀਕੇ ਵੀ ਜੇ ਇਹਨੂੰ ਮਾਰ ਲਿਆ ਇਸ ਨੂੰ ਮੈਂ ਇਹਨੂੰ ਮਾਰ ਲਿਆ ਸਿੱਧੀ ਸੜਕ ਤੇਰੀ ਸੱਚਖੰਡ ਬਾਬਾ ਜੀ ਕਦੀ ਕਦੀ ਆਪਣੇ ਸੇਵਾਦਾਰਾਂ ਨੂੰ ਚੈੱਕ ਕਰਦੇ ਸੀ ਸੇਵਾਦਾਰਾਂ ਨੂੰ ਬਈ ਕਿਵੇਂ ਨਿਮਰਤਾ ਦੇ ਬਾਰੇ
ਇੱਕ ਵਾਰੀ ਪੰਜ ਸੱਤ ਸੇਵਾਦਾਰ ਬੈਠੇ ਅਤੇ ਬਾਬਾ ਜੀ ਦਾ ਮਨ ਆ ਗਿਆ ਬਾਬਾ ਨਾਨਸ਼ੀ ਦਾ ਚੈੱਕ ਕਰੀਏ। ਬਾਬਾ ਜੀ ਕਹਿੰਦੇ ਆਪਣੇ ਸੇਵਾਦਾਰ ਨੂੰ, ਭਾਈ ਜੇ ਕੋਈ ਤੁਹਾਨੂੰ ਕਹੇ ਸਾਡੇ ਘਰ ਚਰਨ ਪਾਓ, ਕੀ ਕਹੋਗੇ? ਨੋਟ ਕਰਿਓ ਆ ਘਰ, ਜੇ ਤੁਹਾਨੂੰ ਕੋਈ ਕਹੇ ਸਾਡੇ ਘਰ ਚਰਨ ਪਾਓ ਤਾਂ ਕੀ ਕਹੋਗੇ? ਹੁਣ ਗੱਲ ਨਿੱਘੀ ਜੀ ਹੈ ਪਰ ਬਰੀਕੀ ਹੈ, ਬਹੁਤ ਵੱਡੀ ਬਰੀਕੀ ਹੈ। ਬਾਬਾ ਜੀ ਕਹਿੰਦੇ ਆਪਣੇ ਪੰਜ ਸੱਤ ਸੇਵਾਦਾਰਾਂ ਨੂੰ ਕੋਈ ਕਹੇ ਸਾਡੇ ਘਰ ਚਰਨ ਪਾਓ, ਬਈ ਦੱਸੋ ਕੀ ਜਵਾਬ ਦਿਓਗੇ? ਚੈੱਕ ਕਰਨ 'ਤੇ ਮਨ ਆ ਗਿਆ। ਇਹ ਮਹਾਂਪੁਰਸ਼ਾਂ ਦੀ ਲੀਲਾ ਹੁੰਦੀ ਹੈ। ਹੁਣ ਮੈਨੂੰ ਗੱਲ ਕਹਿਣ ਲੈਣ ਦੇਣੀ, ਬਾਬਾ ਸੁਖਦੇਵ ਸਿੰਘ ਜੀ ਹਜ਼ੂਰ ਸਾਹਿਬ ਕਾਰ ਸੇਵਾ ਕਰਾ ਰਹੇ ਸੀ, ਆਖੋ ਸਤਨਾਮ, ਇੱਕ ਮਾਣ ਕਰਿਓ, ਉੱਥੇ ਦੋ ਤਿੰਨ ਸਰਾਵਾਂ ਡੇਢ ਡੇਢ ਦੋ ਦੋ ਸੌ ਕਮਰਿਆਂ ਦੀਆਂ ਸਾਡੇ ਗੁਰੂ ਗੋਬਿੰਦ ਸਿੰਘ ਨੇ ਸਿਰ 'ਤੇ ਹੱਥ ਰੱਖ ਕੇ ਸੇਵਾ ਲਈ ਹੈ, ਜਿੱਥੇ ਸਾਰਾ ਸਾਲ ਲੰਗਰ ਚੱਲਦਾ, ਕੋਈ ਮਾਇਆ ਨਹੀਂ। ਕਹਿ ਦਿਓ ਗੱਜ ਕੇ ਸਤਨਾਮ, ਉਹਦੀ ਕਿਰਪਾ, ਉਹਦੀ ਬਖਸ਼ਿਸ਼, ਉਹਦੀ ਵਾੜ। ਅਤੇ ਜਦੋਂ ਸਰਾਂ ਬਣ ਰਹੀ ਸੀ ਨਾ, ਅਤੇ ਕਦੀ ਪੌੜੀ ਖਿਸਕ ਜਾਣੀ, ਕਦੀ ਸਾਧ ਸੰਗਤ ਕੋਈ ਪ੍ਰੋਬਲਮ, ਕਦੀ ਕੋਈ ਪ੍ਰੋਬਲਮ, ਕਦੀ ਕੋਈ ਮੁਸ਼ਕਲ, ਕਈ ਵਾਰੀ ਉਹ ਸਾਰੀ ਵਿੱਚ ਆ ਜਾਂਦੀ ਹੈ। ਅਤੇ ਬਾਬਾ ਸੁਖਦੇਵ ਸਿੰਘ ਜੀ ਨੂੰ ਜਿਵੇਂ ਅੰਦਰੋਂ ਹੀ ਆ ਗਈ ਚੈੱਕ ਕਰਨ ਦੀ ਪ੍ਰੇਰਣਾ, ਬਾਬਾ ਜੀ ਆਪਣੇ ਭਜਨ ਸਿੰਘ ਦੀ ਡਿਊਟੀ ਲਾਈ ਕੋਈ ਹੋਰ ਸੇਵਾਦਾਰਾਂ ਨੂੰ ਕਹਿੰਦੇ ਜਿੰਨੇ ਮਿਸਤਰੀ ਮਜ਼ਦੂਰ ਇਹਨਾਂ ਦੀਆਂ ਜੇਬਾਂ ਚੈੱਕ ਕਰੋ, ਆਖੋ ਸਤਨਾਮ। ਉਹ ਸਾਰੇ ਮਿਸਤਰੀ ਮਰੂਰ ਕਹਿਣ, ਬਈ ਇਹ ਕਿਹੜੇ ਬਾਬੇ ਸੇਵਾ ਕਰਾ ਰਹੇ, ਸਾਡੀਆਂ ਜੇਬਾਂ ਚੈੱਕ? ਉਹ ਭਾਈ ਕੋਈ ਕੱਢਣਾ ਨਹੀਂ ਤੁਹਾਡੀ ਜੇਬਾਂ 'ਚੋਂ। ਸੰਗਤ ਜੀ ਕੋਈ ਰਾਜ ਸੀ, ਜਦੋਂ ਉਹਨਾਂ ਦੀਆਂ ਜੇਬਾਂ ਚੈੱਕ ਕੀਤੀਆਂ ਤਾਂ ਸਾਧ ਸੰਗਤ ਇੱਕ ਮਜ਼ਦੂਰ ਦੀ ਜੇਬ 'ਚੋਂ ਤੰਬਾਕੂ ਨਿਕਲਿਆ। ਨੋਟ ਕਰਿਓ, ਫਿਰ ਮਹਾਂਪੁਰਸ਼ਾਂ ਨੇ ਕਿਹਾ ਇਹ ਕਲਗੀਆਂ ਵਾਲੇ ਦੀਆਂ ਸੰਗਤਾਂ ਦੀ ਸਰਾਂ ਬਣ ਰਹੀ ਹੈ, ਜੇ ਸਰਾਂ ਬਣਾਉਣ ਵਾਲੇ ਮਿਸਤਰੀ ਜਾਂ ਮਜ਼ਦੂਰ ਦੀ ਜੇਬ 'ਚ ਵੀ ਤੰਬਾਕੂ ਹੈ, ਵਿਘਨ ਤਾਂ ਹੀ ਪੈ ਰਹੇ, ਆਖੋ ਸਤਨਾਮ। ਇਹ ਐਡੀ ਭੈੜੀ ਚੀਜ਼ ਹੈ। ਉਹ ਸੁਟਵਾਇਆ, ਸਾਰਿਆਂ ਨੂੰ ਤਾੜਨਾ ਕੀਤੀ, ਫਿਰ ਕੁਝ ਵੀ ਨਹੀਂ ਵਿਘਨ। ਇਹ ਫਿਰ ਜੋ ਕੁਝ ਅੰਦਰੋਂ ਇਸ਼ਾਰਾ ਹੁੰਦਾ ਉਹ ਚੀਜ਼ਾਂ ਵਰਤਦੀਆਂ, ਕਿਰਪਾ ਉਹਦੀ। ਬਾਬਾ ਜੀ ਨੂੰ ਕੋਈ ਇਸ਼ਾਰਾ ਹੋਇਆ, ਸਾਨੂੰ ਕੋਈ ਦੇਣਾ ਹੋਣਾ। ਬਾਬਾ ਜੀ ਸੇਵਾਦਾਰ ਬੈਠੇ ਛੇ ਸੱਤ, ਕਹਿੰਦੇ ਭਾਈ ਦੱਸੋ ਕੋਈ ਕਹੇ ਘਰ ਚਰਨ ਪਾਓ ਤਾਂ ਕੀ ਕਹੋਗੇ? ਉਹ ਇੱਕ ਸੇਵਾਦਾਰ ਕਹਿਣ ਲੱਗਾ, ਬਾਬਾ ਜੀ ਕੋਈ ਕਹੇ ਘਰ ਚਰਨ ਪਾਓ, ਦੱਸ ਫਿਰ ਕੀ ਜਵਾਬ ਦੇਗਾ? ਕਹਿੰਦਾ ਜੀ ਮੈਂ ਇਹੀ ਕਹੂੰਗਾ, ਚਰਨ ਪਾਵਾਂਗੇ ਜੀ, ਆਖੋ ਸਤਨਾਮ, ਚਰਨ ਪਾਵਾਂਗੇ ਜੀ। ਬਾਬਾ ਜੀ ਕਹਿੰਦੇ ਸ਼ਾਬਾਸ਼ ਸ਼ਾਬਾਸ਼, ਇਹਦਾ ਮਤਲਬ ਚਰਨ ਪਾਉਣ ਜੋਗਾ ਤੂੰ ਬਣ ਗਿਆ। ਮੈਂ ਕਹਾਂਗਾ ਜਦੋਂ ਟਾਈਮ ਹੋਏਗਾ ਪਾਵਾਂਗੇ। ਬਾਬਾ ਜੀ ਕਹਿੰਦੇ ਤੂੰ ਉਹਦਾ ਵੀ ਪਿਓ ਨਿਕਲੇ, ਉਹ ਤਾਂ ਹੋਰ ਹੋਮੇ। ਤੀਜੇ ਨੂੰ ਪੁੱਛਿਆ, ਭਾਈ ਤੈਂ ਤੂੰ ਦੱਸ, ਕੋਈ ਕਹਿ ਦੇਵੇ ਘਰ ਚਰਨ ਪਾਓ, ਕੀ ਜਵਾਬ ਦੇਗਾ? ਉਹ ਕਹਿੰਦਾ ਪਹਿਲੇ ਨੇ ਕਿਹਾ ਪਾਵਾਂਗੇ ਤੇ ਤਾੜਨਾ ਹੋ ਗਈ, ਦੂਜੇ ਨੇ ਕਿਹਾ ਜਦੋਂ ਟਾਈਮ ਹੋਊਗਾ। ਵੀ ਮੈਂ ਕੀ ਕਹਾਂ, ਬਈ ਤੂੰ ਦੱਸ ਕੀ ਜਵਾਬ ਦੇਗਾ? ਉਹਨੇ ਕਿਹਾ ਜੀ ਬਾਬਾ ਜੀ ਮੈਂ ਇਹ ਕਹੂੰਗਾ ਬਈ ਚਰਨ ਪਾਉਣੇ ਹੀ ਨਹੀਂ। ਬਾਬਾ ਜੀ ਕਹਿੰਦੇ ਤੂੰ ਤੀਜੇ ਦੋਵਾਂ ਦਾ ਪਿਓ ਨਿਕਲਿਆ। ਹੁਣ ਸਾਰਿਆਂ ਦੇ ਹੱਥ ਜੁੜ ਗਏ, ਫਿਰ ਮਹਾਂਪੁਰਸ਼ੋ ਅੱਜ ਜੇ ਕੁਝ ਪੁੱਛ ਰਹੇ ਹੋ ਤਾਂ ਫਿਰ ਹੁਣ ਸਮੱਤ ਦੇ ਦਿਓ, ਸੁਣਿਓ ਜਵਾਬ, ਤੁਹਾਡਾ ਸਿਰ ਝੁਕ ਜਾਏਗਾ। ਸਾਡੇ ਮਹਾਂਪੁਰਸ਼ਾਂ ਦੇ ਕੀ ਪੂਰਨੇ ਸੀ ਕਿ ਲਫਜ਼ਾਂ ਵਿੱਚ ਵੀ, ਸੋਚ ਵਿੱਚ ਵੀ ਨਿਮਾਣਾਪਨ। ਫਿਰ ਮਹਾਂਪੁਰਸ਼ਾਂ ਆਪ ਸਮੱਤ ਦਿੱਤੀ, ਭਾਈ ਜਦੋਂ ਕੋਈ ਸ਼ਰਧਾ ਭਾਵਨਾ ਨਾਲ ਕਹਿ ਦੇ ਚਰਨ ਪਾਓ, ਜੇ ਕਹਾਂਗੇ ਪਾਵਾਂਗੇ ਇਹਦਾ ਮਤਲਬ ਅਸੀਂ ਚਰਨ ਪਾਉਣ ਜੋਗੇ ਹੋ ਗਏ, ਜੇ ਕਹਾਂਗੇ ਜਦੋਂ ਟਾਈਮ ਹੋਇਆ ਪਾਵਾਂਗੇ ਤਾਂ ਹੋਰ ਹੋਮੇ, ਜੇ ਕਹਾਂਗੇ ਨਹੀਂ ਪਾਉਣੇ ਇਹ ਵੀ ਸਿੱਧੀ ਸੱਟ ਹੈ। ਭਾਈ ਇਹ ਨਹੀਂ ਬੋਲਣਾ, ਫਿਰ ਕੀ ਰਸਤਾ ਦਿੱਤਾ? ਕਹਿੰਦੇ ਕੋਈ ਕਹਿ ਦੇਵੇ ਘਰ ਚਰਨ ਪਾਓ ਅਤੇ ਅੱਗੋਂ ਇਹ ਕਹਿਣਾ ਤੁਹਾਡੇ ਦਰਸ਼ਨ ਕਰਨ ਆਵਾਂਗੇ ਜੀ। ਦੇਖੋ ਗੱਲ ਨਿੱਘੀ ਜੀ ਹੈ,
ਕਿ ਉਹਨੇ ਤੁਹਾਨੂੰ ਮਾਣ ਦਿੱਤਾ ਚਰਨ ਪਾਓ, ਤੁਸੀਂ ਅੱਗੋਂ ਕਿਹਾ ਤੁਹਾਡੇ ਦਰਸ਼ਨ ਕਰਨ ਆਵਾਂਗੇ ਜੀ। ਇਹ ਬਾਬਾ ਆਨੰਦ ਸਿੰਘ ਦੇ ਘਰ ਗਰੀਬੀ ਦੇ ਟੀਕੇ ਲੱਗਦੇ ਸੀ, ਆਖੋ ਸਤਨਾਮ ਟੀਕੇ ਨਿਮਰਤਾ ਦੇ। ਥੋੜ੍ਹਾ ਜਿਹਾ ਸਮਾਂ ਗਰੀਬ ਨਿਵਾਜ਼ ਬਾਬਾ ਜੀ ਨੂੰ ਮੈਂ ਬੇਨਤੀ ਕਰੂੰ, ਬਾਬਾ ਜੀ ਸਟੇਜ 'ਤੇ ਕਿਰਪਾ ਕਰ ਦਿਓ ਜੀ। ਆਪ ਜੀ ਦੀ ਉਡੀਕ ਹੋ ਰਹੀ ਹੈ ਅਤੇ ਕਹਿਣ ਦੀ ਲੋੜ ਨਹੀਂ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਬਾਬਾ ਹਰਭਜਨ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ, ਇਹ ਜੋ ਵਾਹਿਗੁਰੂ ਨੇ ਮੀਡੀਏ ਦੇ ਦੁਆਰਾ ਪਿਛਲੇ ਸਮੇਂ 'ਚ ਵੀ ਅਤੇ ਹੁਣ ਵੀ ਚੈਨਲਾਂ ਦੁਆਰਾ ਘਰ ਘਰ ਡੰਕੇ ਵਜਾਏ, ਆਖੋ ਸਤਨਾਮ, ਘਰ ਘਰ ਵਿੱਚ। ਹੁਣ ਤਾਂ ਅਸੀਂ ਵੀ ਘਰ ਜਾਂਦੇ ਹਾਂ ਨਾ ਜੀ, 9 ਕੁ ਵਜੇ ਸਾਢੇ 9 10 ਵਜੇ ਹੁੰਦਾ ਵੀ ਚੈਨਲ ਲਾਓ। ਮੈਂ ਕਹਿੰਦਾ ਕਿੰਨੀਆਂ ਬੀਬੀਆਂ ਦੇ ਡਰਾਮੇ ਛੁੱਟ ਗਏ, ਕਿੰਨੀਆਂ ਬੀਬੀਆਂ ਦੇ ਸੀਰੀਅਲ ਛੁੱਟ ਗਏ, ਆਹ ਕਥਾ ਕੀਰਤਨ ਦੇ ਸੀਰੀਅਲ ਚਾਲੂ ਹੋ ਗਏ। ਗੱਜ ਕੇ ਕਹਿ ਦਿਓ ਸਤਨਾਮ। ਅਤੇ ਬਾਬਾ ਜੀ ਆਪਣਾ ਸਮਾਂ ਹੁਣ ਆਪ ਜੀ ਦੇ ਦਰਸ਼ਨ ਕਰਨਗੇ, ਉਹਨਾਂ ਦੇ ਹੁੰਦਿਆਂ ਫਿਰ ਆਪਣਾ ਹੁਣ ਦਾਸ ਸੰਕੋਚ ਕਰ ਰਿਹਾ। ਅਤੇ ਇੱਕ ਵਾਰੀ ਆਓ, ਇਹ ਪੰਗਤੀਆਂ ਬੜੇ ਪਿਆਰ ਨਾਲ ਬੋਲ ਕੇ ਫਿਰ ਬਾਬਾ ਸੁਖਦੇਵ ਸਿੰਘ ਜੀ ਆਪ ਜੀ ਦੇ, ਕਿਉਂਕਿ ਇਹ ਉਹ ਘਰ ਹੈ, ਬਾਬਾ ਈਸ਼ਰ ਸਿੰਘ ਜੀ ਨੇ ਚੰਦ ਸਾਲਾਂ ਵਿੱਚ 7.5 ਲੱਖ ਪੁਰਾਣੀਆਂ ਨੂੰ ਗੁਰੂ ਗੋਬਿੰਦ ਸਿੰਘ ਦੇ ਵਿਹੜੇ 'ਚ ਵਾਇਆ। ਕਹਿ ਦਿਓ ਗੱਜ ਕੇ ਸਤਨਾਮ। ਔਰ ਅੱਜ ਜੋ ਜੋ ਕੋਈ ਤੁਸੀਂ ਕਈ ਕਹਿੰਦੇ ਆ ਨਾ, ਮਨ ਸਾਫ਼ ਹੋਣਾ ਚਾਹੀਦਾ, ਅੰਮ੍ਰਿਤ ਦਾ ਕੀ ਹੈ ਉਹ ਜਦੋਂ ਫਿਰ ਸਮੇਂ ਕਿਤਾਬਾਂ 'ਚ ਪੜ੍ਹਦੇ ਹਾਂ ਨਾ, ਬਾਬਾ ਈਸ਼ਰ ਸਿੰਘ ਜੀ ਵਾਲਾ ਜਵਾਬ ਦਈਦਾ, ਅਗਲੇ ਕੋਲ ਜਵਾਬ ਨਹੀਂ ਰਹਿੰਦਾ। ਕਈ ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ, ਅੰਮ੍ਰਿਤ ਦਾ ਕੀ, ਅਤੇ ਬਾਬਾ ਈਸ਼ਰ ਸਿੰਘ ਜੀ ਇੱਕੋ ਗੱਲ ਕਹਿੰਦੇ ਸੀ, ਕਲਗੀਆਂ ਵਾਲੇ ਦਾ ਮਨ ਮੈਲਾ ਸੀ, ਉਹਨਾਂ ਵੀ ਦਾਤ ਲਈ। ਮਹਾਂਪੁਰਸ਼ਾਂ ਨੇ ਉਹ ਬਰੀਕੀਆਂ ਹੋਰ ਵੀ, ਉਹ ਹੁਣ ਬਾਬਾ ਜੀ ਦੇ ਨਾਲ ਸਾਰਾ ਜਥਾ ਇਕੱਠਾ ਹੀ ਹਾਜ਼ਰੀ ਲਾਏਗਾ। ਪੜ੍ਹ ਕੇ ਪੰਗਤੀਆਂ ਸਮਾਪਤੀ ਹੈ। ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨਮ ਮਰਨ ਤੋਂ ਮੈਂ ਨਾਈ, ਜਨਮ ਮਰਨ ਜਨ ਪਰੇ ਉਪਕਾਰੀ ਆਏ, ਜਨ ਪਰੇ ਉਪਕਾਰੀ ਆਏ, ਜਨ ਪਰੇ ਉਪਕਾਰੀ ਆਏ, ਪਰੇ ਉਪਕਾਰੀ ਆਏ। ਗਿਆਨੀ ਭਗਵਾਨ ਸਿੰਘ ਜੀ ਜੋ ਉਹਨਾਂ ਨੂੰ ਸੋਢੀ ਸਾਹਿਬ ਜੀ ਅਗਲਾ ਪ੍ਰੋਗਰਾਮ ਦਾ ਵੇਰਵਾ ਆਪ ਜੀ ਨਾਲ ਸਾਂਝਾ ਕਰ ਰਹੇ ਨੇ, ਇਹ ਸੋਢੀ ਸਾਹਿਬ ਲਈ ਵੀ ਅਰਦਾਸ ਕਰਿਓ। ਜਿਵੇਂ ਇਹ ਭੇਜਿਆ ਪ੍ਰਚਾਰ ਸੰਗਤਾਂ ਤੱਕ, ਇਹ ਮਹਾਂਪੁਰਸ਼ਾਂ ਦੇ ਬਚਨ, ਜੇ ਕਥਾ ਕੀਰਤਨ ਇਹੋ ਜਿਹਾ ਹੋਵੇ, ਸੁਣਨ ਵਾਲੇ ਜਗਿਆਸੂ ਦੇ ਅੰਦਰ ਭਗਤੀ ਰੂਪੀ ਪੁੱਤਰ ਪੈਦਾ ਹੋ ਜਾਵੇ, ਕਥਾ ਕੀਰਤਨ ਇਹੋ ਜਿਹਾ ਹੋਵੇ, ਇਹ ਬਾਬਾ ਆਨੰਦ ਸਿੰਘ ਦਾ ਬਚਨ ਹੈ, ਸੁਣਨ ਵਾਲੇ ਜਗਿਆਸੂ ਅੰਦਰ ਪ੍ਰੇਮ ਰੂਪੀ ਪੁੱਤਰ ਪੈਦਾ ਹੋ ਜਾਵੇ। ਗੱਜ ਕੇ ਕਹਿ ਦਿਓ ਸਤਨਾਮ। ਤੋ ਇਹਨਾਂ ਕੋਲੋਂ ਵੀ ਸੰਤ ਸੇਵੀ ਪ੍ਰਚਾਰ ਮਹਾਰਾਜ ਲੈ ਰਹੇ ਨੇ, ਸਾਡੇ ਬਾਬਾ ਸੁਖਦੇਵ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ, ਸਾਰੇ ਉਹਨਾਂ ਦੇ ਨਾਲ ਸਹਿਯੋਗੀ ਹੁਣ ਬਹੁਤ ਆਪ ਜੀ ਨੂੰ ਅਗਲਾ ਨਿਹਾਲ ਕਰਨਗੇ। ਬਾਹਰ ਸਟਾਲ ਲੱਗਾ ਸਾਰਾ ਕਿਤਾਬਾਂ ਦਾ, ਸੀਡੀਆਂ ਦਾ, ਸੰਗਤਾਂ ਲਾਭ ਲੈ ਸਕਦੀਆਂ। ਆਓ ਜੀ, ਸੋਢੀ ਸਾਹਿਬ ਵੇਰਵਾ ਰੱਖ ਰਹੇ ਨੇ, ਪਹਿਲੇ ਵਾਰਡ ਦਾ
ਅੱਜ ਸਾਡੇ ਬਾਬਾ ਜੀ ਨੂੰ ਅਵਾਰਡ ਦਿੱਤਾ ਜਾਣਾ, ਅਵਾਰਡ 'ਤੇ ਮਤਲਬ ਦੇ ਕੇ ਸੋਢੀ ਸਾਹਿਬ ਜਾਂ ਸੰਗਤਾਂ ਸਾਰਿਆਂ ਦਾ ਵੀ ਇਹਨਾਂ ਆਪਣਾ ਮਾਣ ਵਧਾਉਣਾ, ਅਤੇ ਸੋਢੀ ਸਾਹਿਬ ਆਪ ਜੀ ਅੱਗੇ ਰੱਖ ਰਹੇ ਨੇ ਵੇਰਵਾ। ਫਤਿਹ ਦੀ ਸੀਸ ਦਿਓ, ਗੱਜ ਕੇ ਵਾਹਿਗੁਰੂ ਜੀ ਕਾ